पंजाब सरकार दे भलाई विभाग वालों जिहड़े गरीब लोग हैं जिन्हें कि लड़कियां दी ब्याह दी शादी की जाती है 51,000 रुपए सगन स्कीम आशीर्वाद स्कीम के तहत उस परिवार को मिलते हैं उस लड़की के माता पिता को ताकि वो अपनी धी दे पीले हाथ कर सके। लेकिन पंजाब सरकार वालों पिछले साल दिसंबर के बाद कोई भी पैसा इन गरीब परिवारों के जो लड़कियों के ब्याह हो चुके हैं नहीं मिले है। असी खड़े हैं राम बस्ती दे विच, राम बस्ती दे विच जिहड़ी लड़की की शादी होए नू एक साल के करीब हो गया, उसका ब्याह भी हो गया, एक बच्चा भी हो गया साल के बाद, लेकिन उस नू जिहड़े सगन स्कीम के पैसे थे वो अब तक नहीं मिले। क्या नाम है संजना? संजना ब्याह हुए कितना टाइम हो गया तेरे? साल साल। कितना पैसा वो जिहड़े सरकार स्कीम ते दे मिलदे 51,000 मिले थोनू? नहीं ਵਿਆਹ ਤੋਂ ਪਹਿਲਾਂ ਹੀ ਕਰ ਦਿੱਤਾ। ਉਹ ਕਹਿ ਦਿੰਦੇ ਨੇ ਵੀ ਬੈਂਕ ਦੇ ਵਿੱਚ ਹੀ ਪੈਸੇ ਆਣਗੇ, ਇੱਦਾਂ ਨਹੀਂ ਆਏ, ਕੋਈ ਨਹੀਂ ਆਏ। ਪੂਜਾ ਰਾਣੀ 8-9 ਮਹੀਨੇ ਹੋ ਗਏ। ਹਾਂਜੀ, ਨਹੀਂ ਮਿਲੇ। ਕਰੀਬਨ ਸਾਨੇ ਜੀ 5-7 ਲੜਕਿਆਂ ਦੇ ਕਰੇ ਹੋਏ ਨੇ ਅਤੇ ਉਹਨਾਂ ਦੀ ਸੈਸ ਸਕੀਮ ਰੁਕੀ ਪਈ ਅੱਜ ਤੱਕ, ਉਹਨਾਂ ਦੀ ਸੈਸ ਸਕੀਮ ਹਾਲ ਤੱਕ ਪਈ ਨਹੀਂ ਹੈਗੀ। ਨਵੀਂ ਸਰਕਾਰ ਬਣੀ ਆ ਇਸ ਸਾਲ ਤੋਂ ਉੱਪਰ ਹੋ ਗਈ, ਜਿਹੜੇ ਪਿੱਛੇ ਸਗਨ ਸਕੀਮ ਕੀਤੀ ਤੀ 5 ਕੁੜੀਆਂ ਦੇ ਘੱਟੋ ਘੱਟ ਸਾਨੇ ਫਾਈਲ ਭਰੇ ਤੀ, ਅਪਲਾਈ ਕਰਤੇ ਹੋਏ ਨੇ, ਸਾਰਾ ਕੁਝ ਕੀਤਾ ਹੋਇਆ ਜੀ, ਉਹਨਾਂ ਦੇ ਹਾਲ ਤੱਕ ਸਗਨ ਸਕੀਮ ਨਹੀਂ ਪਈ ਜੀ। ਇੱਕ ਦੋ ਸਾਡੇ ਕੇਸ ਇਹੋ ਜਿਹੇ ਨੇ, ਕੁੜੀ ਦਾ ਪਿੱਛੇ ਸਾਲ ਹੋ ਗਿਆ, 2 ਸਾਲ ਹੋ ਗਏ, ਉਹ ਵੀ ਸਗਨ ਸਕੀਮ ਨਹੀਂ ਪਈ, ਉਹ ਵੀ ਕੁਛ ਨਾ ਕੁਛ ਕਹੀ ਜਾਂਦੇ ਨੇ। ਉਹਦੇ ਵੀ ਹਾਲ ਤੱਕ ਅਸੀਂ 2-3 ਵਾਰੀ ਗੇੜੇ ਵੀ ਮਾਰ ਕੇ, ਨੰਬਰ ਵੀ ਸਾਡੇ ਕੋਲ ਹੈਗਾ ਉਹਦਾ, ਉਹ ਸਗਨ ਸਕੀਮ ਹਾਲ ਤੱਕ ਪਈ ਨਹੀਂ ਹੈਗੀ। ਉਹ ਪੂਜਾ ਰਾਣੀ ਜੀ ਵਿਆਹ ਹੋਏ ਨੂੰ ਕੋਈ ਹੋ ਗਏ 8-9 ਮਹੀਨੇ ਹੋ ਗਏ ਜੀ। ਸਗਨ ਸਕੀਮ ਦੀ ਅਪਲਾਈ ਕਰੇ ਸੀ ਤੁਸੀਂ? ਹਾਂਜੀ ਕਰਿਆ ਸੀ ਜੀ ਅਪਲਾਈ। ਫੋਨ ਕਰਿਆ ਸੀ, ਉਹ ਕਹਿੰਦੇ ਹਜੇ ਅਗਲੇ ਸਾਲ ਹੀ ਪੈਣਗੇ, ਹਜੇ ਵੀ ਪਏ ਨਹੀਂ ਫਰਵਰੀ ਵਾਲਿਆਂ ਨੇ। ਅਪਲਾਈ ਕਦੋਂ ਕੀਤਾ ਸੀ? ਅਪਲਾਈ ਪਹਿਲਾਂ ਹੀ ਕਰਤਾ ਸੀ ਜੀ। ਪਹਿਲਾਂ ਕਰਤਾ, ਪੈਸੇ ਨਹੀਂ ਆਏ? ਨਹੀਂ ਆਏ ਜੀ। ਫੋਨ ਕਰ ਲਏ 3-4 ਵਾਰੀ ਫੋਨ ਕਰਕੇ ਪੁੱਛਿਆ ਜੀ, ਅੱਗ ਜਾ ਕੇ ਵੀ ਆਏ ਸੀ, ਕਹਿੰਦੇ ਹਜੇ ਨਹੀਂ ਆਏ। ਮੇਰਾ ਨਾਮ ਜੀ ਪ੍ਰਕਾਸ਼ ਹੈ। ਹਾਂ, ਕਿਹੜੀ ਬਸਤੀ 'ਚ ਰਹਿੰਦੇ ਹੋ? ਅਜੀ ਰਾਮ ਬਸਤੀ 'ਚ ਰਹਿੰਦੇ ਹਾਂ ਅਜੀ, 2 ਸਾਲ ਹੋ ਗਏ ਜੀ। ਦਫ਼ਤਰ 'ਚ ਜਾਂਦੇ ਜੀ, ਕਹਿੰਦੇ ਆ ਦੇਵਾਂਗੇ ਦੇਵਾਂਗੇ, ਕਦੀ ਦਿੰਦੇ ਨਹੀਂ ਹੈਗੇ, ਬੱਚੇ ਪਰਚੀ ਲਈ ਫਿਰਦੇ ਜਾਂਦੇ, ਬੱਚੇ ਉੱਕ ਚੁਕਾ ਕੇ ਕਰਿਆ ਸੀ ਜੀ, ਸਾਨੂੰ ਸਗਨ ਕਿਸੇ ਮਿਲੇ ਨਹੀਂ ਹੈਗੇ। ਮੇਰੇ ਕੋਲ ਸਮਾਣਾ ਤਹਿਸੀਲ ਦਾ ਏਰੀਆ ਜੀ, ਤੇ ਸਮਾਣਾ ਤਹਿਸੀਲ ਦੇ ਵਿੱਚ ਜਿਹੜੀ ਜਨਵਰੀ 2022 ਹੈ ਉੱਥੇ ਤੱਕ ਪੇਮੈਂਟ ਹੋ ਚੁੱਕੀ ਹੈ, ਕਿਉਂਕਿ ਪੇਮੈਂਟ ਜਿਹੜੀ ਹੁੰਦੀ ਹੈ ਉਹ ਹੈੱਡ ਆਫਿਸ ਤੋਂ ਫੰਡ ਜਦੋਂ ਆਉਂਦੇ ਨੇ ਉਹ ਡਿਸਟ੍ਰਿਕਟ ਜਿਹੜਾ ਹੈਗਾ ਜ਼ਿਲ੍ਹਾ ਦਫ਼ਤਰ ਹੈ ਜਿਹੜਾ ਉਹਨਾਂ ਵੱਲੋਂ ਕੀਤੀ ਪਰਸੋਂ ਹੀ, ਮਤਲਬ ਕਿ ਲੇਟੈਸਟ ਜਿਹੜਾ ਹੈਗਾ ਆਸ਼ੀਰਵਾਦ ਸਕੀਮ ਲਈ ਔਨਲਾਈਨ ਪੋਰਟਲ ਮਾਨਯੋਗ ਮੰਤਰੀ ਜੀ ਵੱਲੋਂ ਉਦਘਾਟਨ ਕੀਤਾ ਗਿਆ ਉਹਦਾ, ਅਤੇ 31 ਦਸੰਬਰ ਤੋਂ ਬਾਅਦ ਨਵੇਂ ਸਾਲ ਤੋਂ ਮੇਰੇ ਖਿਆਲ 'ਚ ਅਸੀਂ ਔਨਲਾਈਨ ਐਪਲੀਕੇਸ਼ਨ ਲੈਣੀਆਂ ਸ਼ੁਰੂ ਕਰ ਦਾਂਗੇ ਅਤੇ ਉਹਨਾਂ ਦੀ ਟ੍ਰੇਨਿੰਗ ਵਗੈਰਾ ਉਹ ਜਿਹੜੀ ਹੋਊਗੀ ਉਸ ਤੋਂ ਬਾਅਦ ਅਸੀਂ ਅੱਗੇ ਜਿਹੜੀ ਵੀ ਇਹ ਕਾਰਵਾਈ ਉਹ ਕਰਾਂਗੇ। ਫਿਲਹਾਲ ਔਫਲਾਈਨ ਹੀ ਚੱਲ ਰਿਹਾ ਬੱਚਿਆਂ ਦਾ, ਅਤੇ ਉਹਦੇ ਵਿੱਚ ਇੱਕ ਮੈਂ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਸਾਡੇ ਕੋਲ ਜਿਹੜੀ ਇਹ ਸਗਨ ਸਕੀਮ ਦੀਆਂ ਹਦਾਇਤਾਂ ਨੇ ਸਰਕਾਰ ਦੀਆਂ, ਉਹਦੇ ਵਿੱਚ ਇਹ ਹੁੰਦਾ ਹੈ ਕਿ ਇੱਕ ਪਰਿਵਾਰ ਦੇ 2 ਬੱਚਿਆਂ ਨੂੰ ਹੀ, 2 ਲੜਕੀਆਂ ਨੂੰ ਹੀ ਅਸੀਂ ਸਗਨ ਸਕੀਮ ਦੇ ਸਕਦੇ ਹਾਂ, ਔਰ ਜਿਹੜੀ ਫਾਈਲ ਹੈ ਵਿਆਹ ਤੋਂ ਚਾਹੇ ਪਹਿਲਾਂ ਦੇ ਜਾਓ ਜਾਂ ਫਿਰ ਵਿਆਹ ਤੋਂ 30 ਦਿਨ ਦੇ ਵਿੱਚ ਵਿੱਚ ਫਾਈਲ ਦੇਣੀ ਹੁੰਦੀ ਹੈ। ਜਿਹੜਾ ਮੈਂ ਆਮ ਦੇਖਿਆ ਵੀ ਸਾਡੇ ਜਿਹੜੇ ਗਰੀਬ ਪਰਿਵਾਰਾਂ ਦੇ ਲੋਕ ਨੇ ਉਹ ਫਾਈਲ ਜਿਹੜੀ 30 ਦਿਨ ਹੈ ਉਸ ਤੋਂ ਵੀ ਲੇਟ ਹੋ ਜਾਂਦੀ ਹੈ, ਤਾਂ ਜਿਹੜੇ ਕੇਸ ਲੇਟ ਹੋ ਜਾਂਦੇ ਨੇ ਸਰਕਾਰ ਦੇ ਨਿਯਮਾਂ ਮੁਤਾਬਕ ਅਸੀਂ ਉਹਨਾਂ ਨੂੰ ਪੇਮੈਂਟ ਨਹੀਂ ਹੁੰਦੀ ਹੈ। ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰੂੰਗਾ ਸਮਾਣੇ ਦੇ ਲੋਕਾਂ ਨੂੰ ਕਿ ਜਿਹੜੀ ਆਸ਼ੀਰਵਾਦ ਸਕੀਮ ਦੀ ਫਾਈਲ ਹੈ ਕਿਰਪਾ ਕਰਕੇ ਉਹ ਵਿਆਹ ਤੋਂ ਪਹਿਲਾਂ ਹੀ ਦੇਣ, ਜਦੋਂ ਆਪਣੇ ਕੋਲ ਪਹਿਲਾਂ ਟਾਈਮ ਹੈਗਾ ਤਾਂ ਉਹ ਪਹਿਲਾਂ ਦੇਣ, ਜੇ ਕੋਈ ਰਹਿ ਗਿਆ ਕਿਸੇ ਕਾਰਨ ਕਣੀਓ ਉਹ 30 ਦਿਨ ਦੇ ਵਿੱਚ ਵਿੱਚ ਦੇਵੇ। ਕੈਮਰਾਮੈਨ BK ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, ਸਮਾਣਾ ਨਿਊਜ਼।